ਤੇ ਕੱਲ ਲੁਧਿਆਣਾ ਰੇਲਵੇ ਸਟੇਸ਼ਨ ਤੋਂ 3 ਮਹੀਨੇ ਦੇ ਲਾਪਤਾ ਹੋਏ ਬੱਚੇ ਨੂੰ ਪੁਲਿਸ ਨੇ ਕਪੂਰਥਲੇ ਤੋਂ ਬਰਾਮਦ ਕਰ ਲਿਆ ਹੈ। ਕੁਝ ਹੀ ਘੰਟਿਆਂ ਵਿੱਚ ਪੁਲਿਸ ਵੱਲੋਂ ਇਹ ਬਰਾਮਦਗੀ ਕੀਤੀ ਗਈ ਹੈ ਅਤੇ ਇੱਕ ਔਰਤ ਤੇ ਦੋ ਵਿਅਕਤੀਆਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਵਿਖਾਉਂਦੇ ਹਾਂ ਤੁਹਾਨੂੰ ਕੀ ਸੀ ਸਾਰਾ ਮਾਮਲਾ। ਇਹ ਵੀ ਇਹ ਜਿਹੜਾ ਚੋਰ ਸੀ ਜਿਹਨੇ ਚੋਰੀ ਕੀਤਾ ਸੀ ਬੱਚਾ, ਉਹ ਵੀ ਉਹਨੇ ਦੇਖਿਆ ਕਿ ਬੱਚਾ ਹੀ ਲਵਾਰਿਸ ਹਾਲਤ 'ਚ ਪਿਆ, ਮਾਂ ਬਾਪ ਦੋਨੋਂ ਹੀ ਕੋਹਲੀਨ ਸੁੱਤੇ ਪਏ ਸੀ। ਅਤੇ ਉਸ ਤੋਂ ਬਾਅਦ ਅਸੀਂ ਮੁਕੱਦਮਾ ਦਰਜ ਕੀਤਾ ਅਤੇ ਸਾਡੇ ਮਾਨਯੋਗ ਸਪੈਸ਼ਲ ਡੀ ਜੀ ਪੀ ਸਾਹਿਬ ਮੈਡਮ ਸ਼ਸ਼ੀ ਪ੍ਰਭਾ ਦਵੇਦੀ ਜੀ IPS ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਵੱਖ ਵੱਖ ਟੀਮਾਂ ਤਿਆਰ ਕੀਤੀਆਂ ਅਤੇ ਰਹਿਣ ਵਾਲਾ ਤਾਂ ਨਹੀਂ ਪ੍ਰਵਾਸੀ ਹੈ ਜੀ, ਬਿਹਾਰ ਦੇ ਰਹਿਣ ਵਾਲੇ ਆ ਦੋਨੋਂ, ਪਿਛਲੇ 10 ਸਾਲਾਂ ਤੋਂ ਕਪੂਰਥਲੇ ਹੀ ਰਹਿੰਦੇ ਸੀ। ਸਰ ਲੁਧਿਆਣੇ ਸਟੇਸ਼ਨ 'ਤੇ ਕਿਵੇਂ ਪਹੁੰਚੇ? ਲੁਧਿਆਣੇ ਇਹ ਦੱਸਦੇ ਆ ਕਿ ਵੀ ਅਸੀਂ ਆ ਰਹੇ ਸੀ, ਅਸੀਂ ਸ਼ੋਪਿੰਗ ਕਰਨੀ ਸੀ ਲੁਧਿਆਣੇ, ਬੈਗ ਬੂਗ ਇਹਨਾਂ ਨੇ ਵਾਪਸ ਛੱਠ ਪੂਜਾ ਕਰਕੇ ਇਹਨਾਂ ਨੇ ਬਿਹਾਰ ਵਾਪਸ ਜਾਣਾ ਸੀ। ਉਹ ਕਹਿੰਦੇ ਜੀ ਅਸੀਂ ਬੈਗ ਕਰਕੇ ਆਏ ਅਤੇ ਸਾਨੂੰ ਬੱਚਾ ਸੁੱਤਾ ਮਿਲਿਆ। ਇਹ ਬੱਚੇ ਨੂੰ ਸਰ ਜੇ ਬੈਗ 'ਚ ਪਾ ਕੇ ਲਏ ਜਾਂ ਹੱਥ 'ਚ ਇਹਨਾਂ ਨੇ ਪਕੜੇ? ਨਹੀਂ, ਹੱਥ 'ਚ ਗੋਦੀ 'ਚ ਲੈ ਕੇ ਗਏ। CCTV ਫੁਟੇਜ ਅਸੀਂ ਬਹੁਤ ਚੈੱਕ ਕੀਤੇ, ਇੱਥੋਂ ਇਹ ਬੱਸ ਸਟੈਂਡ ਲੁਧਿਆਣੇ ਗਏ ਅਤੇ ਉਸ ਤੋਂ ਬਾਅਦ ਇਹਨਾਂ ਨੇ ਕਾਫੀ ਕੋਸ਼ਿਸ਼ ਕੀਤੀ, ਕੋਈ ਰਾਤ ਨੂੰ ਬੱਸ ਨਹੀਂ ਸੀ ਜਾਣ ਵਾਲੀ ਅਤੇ ਫਿਰ ਇਹ ਪੁਲਿਸ ਤੋਂ ਬਚਣ ਦੇ ਮਾਰੇ ਉੱਥੋਂ ਜਲੰਧਰ ਬਾਈਪਾਸ ਆ ਗਏ ਲੁਧਿਆਣੇ 'ਚ ਅਤੇ ਉੱਥੋਂ ਇਹਨਾਂ ਨੇ ਬੱਸ ਫੜੀ ਜਲੰਧਰ ਦੀ। ਜਲੰਧਰ ਤੋਂ ਫਿਰ ਇੱਕ ਬੱਸ ਹੋਰ ਚੇਂਜ ਕੀਤੀ ਕਪੂਰਥਲੇ ਲਈ। ਜੀ ਸਰ, ਬੱਚਾ ਫਿਰ ਇਹਨਾਂ ਨੇ ਅਗਵਾ ਕਿਉਂ ਕੀਤਾ? ਜੇ ਬੱਚਾ ਕੋਈ ਗੈਂਗ ਤਾਂ ਨਹੀਂ ਸਰ ਇਹਨਾਂ ਦਾ? ਸਰ ਇਹ ਤਫਤੀਸ਼ ਹਜੇ ਤਾਂ ਬਹੁਤ ਸ਼ੁਰੂਆਤੀ ਤਫਤੀਸ਼ ਹੋਈ ਹੈ, ਰਾਤ ਹੀ ਗ੍ਰਿਫਤਾਰ ਕੀਤੇ, ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਕਰਾਂਗੇ ਅਤੇ ਅਗਲੀ ਜੋ ਜੋ ਡਿਵੈਲਪਮੈਂਟ ਹੋਊਗੀ ਉਹ ਆਪ ਜੀ ਨੂੰ ਦੱਸਾਂਗੇ।